अकरमी दोस्तों ताफ्ताबे मताबी हाजिर है और हाजिर हर सूरत होना पैंदा है क्योंकि चाहे तुसी मंजी ते पए हो चाहे तुसी चलन फिरन दे काबिल नहीं हो मगर बाखबर रखना तुहानू मेरा फर्ज है। आल दो मुन्नू अज वीडियो करदा मैं कुछ ज्यादा अच्छा नहीं लग रहा है क्योंकि पाकिस्तान दे सबक चेयरमैन पीसीबी इजाज बट जिन्हें प्लेयर पावर खत्म करने च नहायत ही अहम किरदार अदा किया वो अल्लाह नू प्यारे हो गए ने इंशाल्लाह कल उन्होंने मैं तुम्हें एक बहुत ही नायाब वीडियो लेके सामने आवांगा। फिलवकत तुम इस्लामाबाद लेके चलने हैं जी और उत्थे जनाब फैसले हो रहे ने कि पाकिस्तान टीम जेडी है वो आईसीसी वर्ल्ड कप खेडन लई भारत जाएगी या नहीं जाएगी। ते जनाब मैं अपना एक बच्चा जमूरा छड़े है जी और उस बच्चा जमूरा को पूछने हैं कि बच्चा जमूरा तेरे को की मालूमात में। ते जनाब बच्चा जमूरा बहुत एक्टिव है और बड़ा ही सियाणा है और डक खोचल है कि पता नहीं कितू कितू खबरा कढ़ के ले आंदा है और उदो को पूछने हैं जी असी कौन होने हैं के ना की है। हाँ भाई बच्चा जी मोरा कितने फेर रहे हैं। आहो यार सॉरी मैं तेनू खुद ही तो कह सी कि इस्लामाबाद जाना है ते की अज की इजलास फैसला होया है। फैसला की होना जी अदना की ओ जो कल तो सब दस्या सी अपनी वीडियो विच के एक पार्टी जेडी ये दूजे नाल और दूजी पार्टी दूजे नाल सियासत खेड रही है शतरंज दी बाजी खेड रही है और वड्डी तो वड्डी खबर जेडी है वो ए वे के वजीर दाखला जनाब राणा सनाउल्ला साहब ने शिरकत ही नहीं की। अच्छा जी बच्चा जी मुरा तो बड़ी वड्डी खबर देती हूँ यार के साडे वजीरे दाखला ही उथे मौजूद नहीं ते जनाब फिर ये दसो के कोई हमायती भी बोले है या नहीं कि। अच्छा लो जी बच्चा जी मोरा दस रहा है कि हिना रबानी खर और मरियम औरंगजेब और ते के ते आजम नजीर तारड़ और ने हमायत की है कि पाकिस्तान नु जाना चाहिए गल समझ गया हो ना जी तुम मैं कल दसी सी ते बच्चा जमूरा भी वही गल दस रहा है। ते उधरों जनाब जेडे पाकिस्तान पीपल्स पार्टी दे अहम रहनुमा ने उन्होंने शदीद सुने है मैनू बच्चा जमूरा ने दस रहा जी के गल उन्होंने ओही मननी है जो कि बिलावल भट्टो ने कहनी है और जो जनाब आसिफ जरदारी साहब ने कहनी है कि आपस च सख्त जुमलियां दा तबादला भी होया। गल वध गई है अच्छा मुख्तारिया गल बहुत वध गई है। कहते जी कमर जमान कायरा और मिनिस्टर एहसान मजारी ने शदीद मुखालफत कर दी। मैं तो तुहानू ये तो तू कोई एडी खास गल नहीं दसी यार बच्चा जी मुरा तो मैं कल ही दस दी सी कि एस जिस वक्त कशीदगी अरूज ते वे भारत अपनी हर गल मनवाण ते डटिया होया है और साडिया हकूमत और ये भी गल तुहानू सारयां नू हुण पता चल चुकी है खुल के सामने आ गई है कि पाकिस्तान पीपल्स पार्टी और मुस्लिम लीग नून दियां रावां जिहड़ियां तुसीं टीवी शोज भी वेखदे हो लग इंज रिहा कि हुण रावां जिहड़ियां ने ओह जुदा जुदा होण दा वेला आ गया है। और जिस तरह मैं कल कहा सी कि इस सूरत हाल विच जिहड़ा भी भारत जाण दा फैसला करेगा ओह शदीद अवामी तनकीद दा बायस बनेगा क्योंकि वजीरे खारजा साढ़े बिलावल भट्टो होरां ने जदों उत्थे कमर
ਕਾਨਫਰੰਸ 'ਚ ਜਾ ਕੇ ਸ਼ਿਰਕਤ ਕੀਤੀ ਤੇ ਜਿਸ ਤਰ੍ਹਾਂ ਉਹਨਾਂ ਦੇ ਇਕਤੀਲੀ ਪਹਿਲਵਾਨ ਵਜ਼ੀਰ ਖਾਰਜਾ ਉਹਨਾਂ ਨੂੰ ਮਿਲੇ ਔਰ ਜੋ ਸਾਡੇ ਪਿਆਰੇ ਪਾਕਿਸਤਾਨ ਦੇ ਬਾਰੇ 'ਚ ਉਹਨਾਂ ਨੇ ਅਲਫਾਜ਼ ਇਸਤੇਮਾਲ ਕੀਤੇ, ਉਸ ਤੋਂ ਬਾਅਦ ਅਗਰ ਕੋਈ ਸ਼ਿਰਕਤ ਉੱਥੇ ਜਾ ਕੇ ਕਰੇਗਾ ਤੇ ਖੇਡੇਗਾ ਤੇ ਉਹਨੂੰ ਪੈ ਵਖਤੇ ਜਾਣੇ ਨੇ ਆਵਾਮ ਵੱਲੋਂ ਵੀ ਤੇ ਉਹਨਾਂ ਵੱਲੋਂ ਵੀ ਜੀ ਆ ਤੇ ਮੈਂ ਕੱਲ ਵੀ ਕਿਹਾ ਸੀ ਕਿ ਸਾਡਾ ਸਰਮਾਇਆ ਇਫਤਖਾਰ ਪਾਕਿਸਤਾਨ ਆਰਮੀ ਹੈ ਔਰ ਜਦੋਂ ਤੱਕ ਪਾਕਿਸਤਾਨ ਆਰਮੀ ਮੌਜੂਦ ਹੈ ਉਦੋਂ ਤੱਕ ਇਸ ਪਿਆਰੇ ਮੁਲਕ ਦਾ ਕੋਈ ਤੀਲਾ ਵੀ ਨਹੀਂ ਤੋੜ ਸਕਦਾ, ਭਾਵੇਂ ਕੋਈ ਜਿੱਡਾ ਵੱਡਾ ਮੁਛਿੰਦਰ ਖਾਨ ਹੋਵੇ, ਜਿੱਡਾ ਵੱਡਾ ਮਰਜ਼ੀ ਕੋਈ ਸਮੁੰਦਰ ਖਾਨ ਹੋਵੇ। ਤੇ ਜਨਾਬ ਗੱਲ ਬੜੀ ਮਜ਼ੇਦਾਰ ਸ਼ੁਰੂ ਹੋ ਗਈ ਹੈ, ਸ਼ਤਰੰਜ ਸ਼ੁਰੂ ਹੋ ਗਈ ਹੈ ਹੁਣ ਕ੍ਰਿਕਟ 'ਚ ਹੈ। ਉਹ ਲਓ ਜੀ ਆ ਬੱਚਾ ਜੀ ਮੋਰਾ ਹੋਰ ਗੱਲ ਦੱਸ ਰਿਹਾ ਜੀ ਕਿ ਵਜ਼ੀਰੇ ਖਜ਼ਾਨਾ ਨੂੰ ਜ਼ਕਾਲਾ ਚੇਅਰਮੈਨ ਜਿਹੜੇ ਨੇ ਮੈਨੇਜਮੈਂਟ ਕੀ ਜ਼ਕਾ ਅਸ਼ਰਫ ਸਾਹਿਬ ਇਸ਼ਾਕ ਡਾਰ ਨੂੰ ਮਿਲੇ ਨੇ? ਪੱਕੀ ਗੱਲ ਹੈ, ਕੱਚੀ ਪੱਕੀ ਹੈ ਯਾਰ, ਇਹ ਹੋ ਤੇ ਨਹੀਂ ਸਕਦਾ, ਪਰ ਇਹ ਪਾਕਿਸਤਾਨ ਦੀ ਸਿਆਸਤ 'ਚ ਕੁਝ ਵੀ ਹੋ ਸਕਦਾ। ਪਰ ਬੱਚਾ ਜਮੂਰਾ ਤੇਰੀ ਕੱਚੀ ਪੱਕੀ ਖਬਰ ਵੀ ਜਿਹੜੀ ਹੁੰਦੀ ਨਾ ਤਕਰੀਬਨ ਪੱਕੀ ਹੁੰਦੀ ਹੈ, ਮਗਰ ਵਜ਼ੀਰ ਖਜ਼ਾਨਾ ਕੋਲ ਬਗੈਰ ਅਗਰ ਉਹ ਪਾਰਟੀ ਦੀ ਇਜਾਜ਼ਤ ਤੋਂ ਗਏ ਨੇ ਤੇ ਫਿਰ ਤਾਂ ਨਾ ਬੜਾ ਵੱਡਾ ਰਿਸਕ ਲਿਆ, ਔਰ ਅਗਰ ਪਾਰਟੀ ਦੀ ਇਜਾਜ਼ਤ ਨਾਲ ਗਏ ਨੇ ਤੇ ਫਿਰ ਇਹ ਬੜੇ ਵਸੂਕ ਨਾਲ ਕਿਹਾ ਜਾ ਸਕਦਾ ਕਿ ਜਨਾਬ ਚੌਧਰੀ ਜ਼ਕਾ ਅਸ਼ਰਫ ਸਾਹਿਬ ਦਾ ਜਿਹੜਾ ਟਨਿਓਰ ਹੈ ਉਹਨੂੰ ਐਕਸਟੈਂਸ਼ਨ ਮਿਲ ਸਕਦੀ ਹੈ। ਤੇ ਜਨਾਬ ਹੁਣ ਤੱਕ ਦੀ ਜਿਹੜੀ ਤਾਜ਼ਾ ਤਰੀਨ ਡਿਵੈਲਪਮੈਂਟ ਹੈ ਇਸ ਟਾਈਮ ਜਿਹੜਾ ਇਜਲਾਸ ਜਾਰੀ ਹੈ ਔਰ ਸਖ਼ਤ ਗਰਮਾ ਗਰਮੀ ਵੀ ਜਾਰੀ ਹੈ ਔਰ ਸਖ਼ਤ ਕੋਈ ਚੈੱਕ ਕਰ ਰਿਹਾ ਕੋਈ ਮੀਟ ਕਰ ਰਿਹਾ ਉਹ ਵੀ ਜਾਰੀ ਹੈ, ਔਰ ਜਿਹੜੇ ਪੀਪਲ ਪਾਰਟੀ ਦੇ ਰਹਿਨੁਮਾਵਾਂ 'ਚੋਂ ਸਿਰਫ ਹਿਨਾ ਰਬਾਨੀ ਖਰ ਨੇ ਜਾਣ ਦੀ ਹਮਾਇਤ ਕੀਤੀ ਹੈ, ਵਾਇਲ ਉਧਰੋਂ ਕਮਰ ਜ਼ਮਾਨ ਕਾਇਰਾ ਔਰ ਉਹਨਾਂ ਦੇ ਇੱਕ ਹੋਰ ਸਾਥੀ ਨੇ ਸ਼ਦੀਦ ਮੁਖਾਲਫਤ ਕੀਤੀ ਹੈ। ਕਿਉਂਕਿ ਸਾਰੀ ਸੂਰਤ ਹਾਲ ਤਾਂ ਤੁਹਾਨੂੰ ਮੈਂ ਪਹਿਲੇ ਦੱਸ ਚੁੱਕਿਆ ਕਿ ਵਜ੍ਹਾ ਕੀ ਹੈ ਕਿ ਕਿਉਂ ਜਾਏਗਾ। ਤੇ ਜਨਾਬ ਜਿਸ ਤਰ੍ਹਾਂ ਮੈਂ ਬਹੁਤ ਪਹਿਲੇ ਜਦੋਂ ਇਹ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਦੱਸ ਦਿੱਤਾ ਸੀ ਕਿ ਵਰਲਡ ਕੱਪ ਜਿਹੜਾ ਹੈ ਉਹ ਭਾਵੇਂ ਪੂਰਾ ਭਾਰਤ 'ਚ ਹੋਵੇ ਮਗਰ ਪਾਕਿਸਤਾਨ ਦੀ ਜਿਹੜੀ ਜ਼ਿੱਦ ਹੈ ਜਾਂ ਜਿਹੜੀ ਵੀ ਪਾਕਿਸਤਾਨ ਦੀ ਸਿਆਸੀ ਪਾਰਟੀ ਹੈ ਜਿਹੜਾ ਕਿ ਮਕਬੂਲ ਅਵਾਮੀ ਫੈਸਲਾ ਚਾਹੁੰਦੇ ਨੇ ਉਹਨਾਂ ਦਾ ਇਹੀ ਫੈਸਲਾ ਹੋਏਗਾ ਕਿ ਭਾਈ ਨਿਊਟਰਲ ਵੈਨਿਊ 'ਤੇ ਆ ਕੇ ਖੇਡੋ, ਅਸੀਂ ਨਹੀਂ ਖੇਡਣਾ ਭਾਰਤ ਦੇ ਵਿੱਚ ਆ ਕੇ। ਅਤੇ ਲੱਗ ਇੰਜੀ ਰਿਹਾ ਜਨਾਬ ਕਿ ਜਿਹੜਾ ਵਰਲਡ ਕੱਪ ਹੈ ਇਹ ਹਵਾ 'ਚ ਲਟਕ ਰਿਹਾ ਔਰ ਸਾਡੇ ਜਿਹੜੀ ਸਿਆਸੀ ਹਕੂਮਤਾਂ ਨੇ ਉਹ ਵੀ ਹਵਾ 'ਚ ਲਟਕ ਰਹੀਆਂ ਨੇ। ਹੁਣ ਵੇਖੋ ਜਿਸ ਤਰ੍ਹਾਂ ਮੈਂ ਕੱਲ੍ਹ ਕਿਹਾ ਸੀ ਕਿ ਕੱਟੀ ਨਿਕਲਦਾ ਜਾਂ ਕੱਟਾ ਨਿਕਲਦਾ ਇਹ ਤਾਂ ਵਕਤ ਦੱਸੇਗਾ, ਮਗਰ ਖੇਡਣਾ ਭਾਰਤ ਨੂੰ ਹਾਈਬ੍ਰਿਡ ਮਾਡਲ ਦੇ ਤਹਿਤ ਹੀ ਪਏਗਾ। ਜਿਸ ਤਰ੍ਹਾਂ ਮੈਂ ਤਿੰਨ ਚਾਰ ਮਹੀਨੇ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀ ਔਰ ਬਹੁਤ ਸਖ਼ਤ ਅੱਜ ਤੇ ਜਮਹੂਰੀ ਨੇ ਖਬਰਾਂ ਦੇ ਦਿੱਤੀਆਂ ਨੇ ਜੀ, ਔਰ ਜਮਹੂਰੀਆ ਮੇਰੇ ਨਾਲ ਰਾਬਤੇ 'ਚ ਰਵੀ ਯਾਰ, ਜ਼ਰਾ ਜਿਹੜਾ ਕੋਈ ਫਾਈਨਲ ਡਿਸੀਜਨ ਹੋਵੇ ਉਹ ਵੀ ਦੱਸੀ। ਵੈਸੇ ਮੈਨੂੰ ਨਹੀਂ ਲੱਗ ਰਿਹਾ ਜਿਹੜੀ ਤੂੰ ਮੈਨੂੰ ਅਪਡੇਟ ਦਿੱਤੀ ਹੈ, ਮੈਨੂੰ ਤਾਂ ਇਹੀ ਲੱਗ ਰਿਹਾ ਹੈ ਜਿਹੜੀ ਮੀਟਿੰਗ ਉਹ ਜਾਰੀ ਹੈ ਨਾ ਇਹ ਬਗੈਰ ਕਿਸੇ ਫੈਸਲੇ ਤੋਂ ਖਤਮ ਹੋ ਜਾਣੀ ਹੈ ਅਤੇ ਫਿਰ ਉਹਦਾ ਨਾਂ ਕੀ ਹੈ ਵੇਖੋ ਕੀ ਬਣਦਾ, ਕਿਉਂਕਿ ਇਸ ਮੁਲਕ ਵਿੱਚ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਅਤੇ ਆਫਤਾਬ ਅਹਿਮਦ ਤਾਬੀ ਘਰ ਬੈਠਾ ਮੰਜੀ 'ਤੇ ਚੱਲ ਫਿਰ ਨਹੀਂ ਸਕਦਾ, ਡਾਕਟਰ ਨੇ ਮਨਾ ਕੀਤਾ ਹੋਇਆ। ਤੁਹਾਡੇ ਅੱਗੇ ਦੁਆਵਾਂ ਦੀ ਰਿਕੁਐਸਟ ਵੀ ਪਾਉਂਦਾ ਰਹਿੰਦਾ, ਨਾਲ ਇਹ ਵੀ ਕਹਿੰਦਾ ਰਹਿੰਦਾ ਕਿ ਆਪਣੇ ਚੈਨਲ 'ਤੇ ਵਾਪਸ ਆ ਜਾਓ ਸੱਚੀਆਂ ਅਤੇ ਖਰੀਆਂ ਖਬਰਾਂ ਸੁਣਨ ਵਾਸਤੇ, ਪਰ ਤੁਹਾਨੂੰ ਮਸਾਲੇ ਦਾ ਐਸਾ ਕੋਈ ਝੂਠੇ ਮਸਾਲੇ ਦਾ ਐਸਾ ਚਸਕਾ ਪੈ ਗਿਆ ਕਿ ਹੁਣ ਤੁਹਾਨੂੰ ਸੱਚ ਜਿਹੜਾ ਉਹਦੇ ਵਿੱਚ ਦੱਬ ਜਾਂਦਾ। ਅਤੇ ਆਫਤਾਬ ਅਹਿਮਦ ਤਾਬੀ ਨੂੰ ਇਜਾਜ਼ਤ ਦਿਓ ਜੀ, ਅਤੇ ਜਿਸ ਤਰ੍ਹਾਂ ਹੀ ਮੈਨੂੰ ਬੱਚੇ ਜਮੂਰੇ ਨੇ ਕੋਈ ਖਬਰ ਦਿੱਤੀ ਕਿ ਕੋਈ ਡਿਸੀਜਨ ਹੋਇਆ ਜਾਂ ਨਹੀਂ ਹੋਇਆ ਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ, ਮਗਰ ਮੈਂ ਤੁਹਾਨੂੰ ਪਹਿਲੇ ਦੱਸ ਰਿਹਾ ਕਿ ਇਹ ਜਿਹੜੀ ਮੀਟਿੰਗ ਇਸ ਟਾਈਮ ਜਾਰੀ ਹੈ
ਇਹ ਬਗੈਰ ਕਿਸੇ ਫੈਸਲੇ ਤੋਂ ਖਤਮ ਹੋ ਜਾਏਗੀ। ਆਫਤਾਬ ਮਤਾਬੀ ਨੂੰ ਦਿਓ ਇਜਾਜ਼ਤ ਅੱਲਾ ਸੋਹਣੇ ਦੇ ਵਾਲੇ।